ਮੁੰਬਈ ਦੇ ਸਥਾਨਕ ਹਵਾਈ ਅੱਡੇ ਤੇ ਇੱਕ ਭਾਰਤੀ ਔਰਤ ਵੱਲੋਂ ਇੱਕ ਬੱਚੇ ਨੂੰ ਜਨਮ ਦਿੱਤਾ ਗਿਆ। ਸਥਾਨਕ ਅਖਬਾਰ ਖਲੀਜ ਟਾਈਮ ਮੁਤਾਬਕ ਔਰਤ ਨੂੰ ਹਵਾਈ ਅੱਡੇ ਦੇ ਟਰਮੀਨਲ 2 ਨੇੜੇ ਅਚਾਨਕ ਜਨੇਪਾ ਪੀੜਾ ਸ਼ੁਰੂ ਹੋ ਗਿਆ। ਪ੍ਰੰਤ ਉਸ ਨੂੰ ਹਵਾਈ ਅੱਡੇ ਦੇ ਇੱਕ ਕਮਰੇ 'ਚ ਲਿਆਂਦਾ ਗਿਆ ਜਿੱਥੇ ਉਸ ਨੇ ਹੋਰਨਾਂ ਔਰਤਾਂ ਦੀ ਮਦਦ ਨਾਲ ਇੱਕ ਬੱਚੇ ਨੂੰ ਜਨਮ ਦਿੱਤਾ। ਬੱਚਾ ਜਨਮ ਪਿੱਛੋਂ ਸਾਹ ਨਹੀਂ ਲੈ ਰਿਹਾ ਸੀ। ਇੱਥੇ ਉੱਥੇ ਤਾਇਨਾਤ ਇੱਕ ਮਹਿਲਾ ਇੰਸਪੈਕਟਰ ਹਨਾਨ ਹੁਸੈਨ ਮੁਹੰਮਦ ਨੇ ਉਸ ਨੂੰ CPR ਦੇ ਕੇ ਜਾਨ ਬਚਾਈ, ਜਿਸ 'ਚ ਔਰਤ ਅਤੇ ਬੱਚੇ ਨੂੰ ਇੱਕ ਸਥਾਨਕ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਮਹਿਲਾ ਇੰਸਪੈਕਟਰ ਦੀ ਹਰ ਪਾਸੇ ਤਾਰੀਫ ਵੀ ਹੋ ਰਹੀ ਹੈ। ਉਸ ਨੂੰ ਔਰਤ ਅਤੇ ਬੱਚੇ ਦੀ ਜਾਨ ਬਚਾਉਣ ਲਈ ਸਨਮਾਨਿਤ ਵੀ ਕੀਤਾ ਗਿਆ। ਵਿਕਰਮ ਸਹਿਜਪਾਲ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ TV NRI।